ਅਸਲਾਮ ਅਲੈਕੁਮ। ਅਸੀਂ ਆਪਣੇ ਚੈਪਟਰ ਨੰਬਰ 15 ਦੇ ਕੁਇਜ਼ ਕਰਾਂਗੇ ਤੇ ਬਸ ਜ਼ਿਆਦਾ ਨਹੀਂ ਹੈ, ਤਕਰੀਬਨ 191 ਜ਼ਿਆਦਾ ਨਹੀਂ ਹੈ। ਕੋਸ਼ਿਸ਼ ਕਰਾਂਗੇ ਅਸੀਂ ਜਿਹੜੇ ਡਿਫੀਕਲਟ ਨਾਲ ਕਵਰ ਕਰੀਏ। ਓਬਲੀਗੋ ਦਿਲ ਕੋ ਚਾਹਤੇ ਕਿ ਇਤਨ ਦੇ ਫਤਵਾਰ ਇਲ ਸਰਪਾਸ ਹੋ। ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਫਰਜ਼ ਨੇ ਉਸ ਡਰਾਈਵਰ ਉੱਤੇ ਜਿਹੜਾ ਚਾਹੁੰਦਾ ਹੈ ਓਵਰਟੇਕ ਕਰਨਾ। ਬਿਲਕੁਲ ਨੂੰ ਚਾਹੁੰਦਾ ਕਿ ਇਤਨ ਦੇ ਸਰਪਾਸ ਆ ਰਿਹਾ ਜਿਹੜਾ ਡਰਾਈਵਰ ਚਾਹੁੰਦਾ ਓਵਰਟੇਕ ਕਰਨਾ। ਦੇਵੇ ਅੱਛੇ ਤਾਰ ਸੀ ਯਕੀਨੀ ਬਣਾਏ ਕਿਲਾ ਵਿਸੀਬਿਲਿਟਾ ਵਿਸੀਬਿਲਿਟਾ ਯਾਨੀ ਕਿ ਜਿਹੜਾ ਉਹਨੂੰ ਜਿਹੜਾ ਗਰਾਊਂਡ ਸਾਹਮਣੋਂ ਜਾਂ ਜਿਹੜੀ ਜਿੱਥੇ ਉਹਨੇ ਓਵਰਟੇਕ ਕਰਨਾ ਉੱਥੇ ਅੱਗੋਂ ਪਿੱਛੋਂ ਨੂੰ ਸਹੀ ਨਜ਼ਰ ਆਉਂਦਾ ਪਿਆ, ਠੀਕ ਕਲੀਅਰ ਹੈ ਹਰ ਚੀਜ਼। ਕਿਲਾ ਵਿਸੀਬਿਲਿਟਾ ਸੀਆ ਤਾਲੇ ਦਾ ਕੰਸੈਂਟੀਰ ਲਾ ਮਨੋਵਰਾ ਕਿ ਵਿਸੀਬਿਲਿਟਾ ਸੀਆ ਤਾਲੇ ਦਾ ਕੰਸੈਂਟੀਰ ਮਨੋਵਰਾ ਕਿ ਵਿਸੀਬਿਲਿਟਾ ਜਿਹੜਾ ਉਹ ਇਜਾਜ਼ਤ ਦਿੰਦਾ ਹੈ ਇਸ ਤਰ੍ਹਾਂ ਦਾ ਮੂਵ ਲੈਣ ਦਾ। ਬਿਲਕੁਲ ਵੇਰੋ ਅਸਾਂ ਕੰਟਰੋਲ ਕਰਨਾ ਹੁੰਦਾ ਹੈ ਕਿ ਇਜਾਜ਼ਤ ਸਾਨੂੰ ਮਿਲੇਗੀ ਤਾਂ ਜਿਸ ਤਰ੍ਹਾਂ ਵਿਸੀਬਿਲਿਟਾ ਮੌਜੂਦ ਹੋਵੇ। ਤਾਂ ਅਗਰ ਵਿਸੀਬਿਲਿਟਾ ਨਹੀਂ ਹੋਵੇ ਤਾਂ ਅਸੀਂ ਨਹੀਂ ਕਰ, ਕਿਉਂਕਿ ਅਗਰ ਸਾਹਮਣੇ ਸਹੀ ਨਜ਼ਰ ਹੀ ਨਾ ਆਉਂਦਾ ਹੋਵੇ ਤਾਂ ਫਿਰ ਅਸੀਂ ਕੀ ਕਰਾਂਗੇ, ਅਸੀਂ ਨਹੀਂ ਮੂਵ ਕਰ ਸਕਦੇ। ਇਸ ਗੱਲ ਕਰਕੇ ਵਿਸੀਬਿਲਿਟਾ ਲਾਜ਼ਮੀ ਹੈ। ਬਿਲਕੁਲ ਨੂੰ ਚਾਹੁੰਦੇ ਕਿ ਇਤਨ ਦੇ ਸਰਪਾਸ ਆ ਰਹੇ ਇੱਕ ਡਰਾਈਵਰ ਜਿਹੜਾ ਓਵਰਟੇਕ ਕਰਦਾ ਰੱਖਦਾ, ਦੇਵੇ ਅੱਛੇ ਤਾਰ ਸੀ ਲਾਜ਼ਮੀ ਯਕੀਨੀ ਬਣਾਏ ਮਨੋਵਰਾ ਜਿਹੜਾ ਮੂਵ ਹੈ ਪੋਸਾ ਕੰਪੀਅਰ ਸੀ ਸੈਂਜ਼ਾ ਕੁਛ ਤਵੀਰੇ ਪਰੀ ਇੰਤਰਾਲ ਚੋ ਪੋਸਾ ਕੰਪੀਅਰ ਕੰਪੀਅਰ ਸੀ ਯਾਨੀ ਕਿ ਕਰ ਸਕਦਾ ਪੋਸਾ ਕਰ ਸਕਦਾ ਸੈਂਜ਼ਾ ਬਗੈਰ ਕੁਛ ਤਵੀਰੇ ਇੰਤਰਾਲ ਚੋ ਬਗੈਰ ਕੋਈ ਰੁਕਾਵਟ ਪੈਦਾ ਕੀਤੇ ਆ ਉਹ ਕਰੇ ਇਸ ਚੀਜ਼ ਨੂੰ ਯਕੀਨੀ ਬਣਾਏ ਕਿ ਕੋਈ ਰੁਕਾਵਟ ਨਾ ਪੈਦਾ ਹੋਵੇ। ਬਿਲਕੁਲ ਵੇਰੋ, ਕਿਉਂਕਿ ਜਿਸ ਵੇਲੇ ਤੁਸੀਂ ਓਵਰਟੇਕ ਕਰਨਾ ਅਸਾਂ ਇਹ ਯਕੀਨੀ ਬਣਾਉਣਾ ਹੁੰਦਾ ਹੈ ਕਿ ਜਿਹੜੀਆਂ ਗੱਡੀਆਂ ਚੱਲ ਰਹੀਆਂ ਉਹਨਾਂ ਵਾਸਤੇ ਨਾ ਹੀ ਕੋਈ ਖਤਰਾ ਪੈਦਾ ਕਰੀਏ ਅਤੇ ਨਾ ਹੀ ਉਹਨਾਂ ਵਾਸਤੇ ਕੋਈ ਇੰਤਰਾਲ ਚੁੱਪ ਕਰੀਏ ਯਾਨੀ ਕਿ ਰੁਕਾਵਟ। ਬਿਲਕੁਲ ਦੁਚੰਦ ਹੈ ਕਿ ਇਤਨ ਦੇ ਸਰਪਸਾਰੇ ਇੱਕ ਡਰਾਈਵਰ ਜਿਹੜਾ ਓਵਰਟੇਕ ਕਰਨਾ ਚਾਹੁੰਦਾ ਚਾਰ ਸੀ ਕੇ ਲਿਕ ਦੁਚੰਦ ਹੈ ਕੇ ਲੋ ਪਰਚੇਦ ਕੇ ਲੋ ਪਰਚੇਦ ਜੋ ਤੁਹਾਡੇ ਅੱਗੇ ਵੇ ਨਲਸਤੇ ਸਾ ਕੁਰਸੀਆ ਸਾਡੇ ਹੀ ਟਰੈਕ ਜਿਹੜਾ ਡਰਾਈਵਰ ਸਾਡੇ ਹੀ ਟਰੈਕ ਦੇ ਵਿੱਚ ਨੋਨ ਅਬੀਅਸ ਇਹਨਾਂ ਲਾ ਤੋ ਉਹਨੇ ਕਿਹੜੇ ਸਿਗਨਲ ਤੇ ਨਹੀਂ ਲਾਇਆ ਦੀ ਵਲੋਰ ਕੰਪੀਅਰ ਅਨਾਲੋਗਾ ਮਨੋਵਰਾ ਦੀ ਵਲੋਰ ਕੰਪੀਅਰ ਅਨਾਲੋਗਾ ਮਨੋਵਰਾ ਯਾਨੀ ਕਿ ਸੇਮ ਟੂ ਸੇਮ ਹੀ ਮੂਵ ਉਹ ਵੀ ਤਾਂ ਨਹੀਂ ਕਰਨਾ ਚਾਹੁੰਦਾ ਕਿ ਯਾਨੀ ਕਿ ਉਹ ਵੀ ਤਾਂ ਨਹੀਂ ਓਵਰਟੇਕ ਕਰਨਾ ਚਾਹੁੰਦਾ ਉਹਨੇ ਇਹ ਨਹੀਂ ਕਿਹੜੇ ਸੀ ਕਿ ਅਬੀਅਸ ਇਹਨਾਂ ਲਾ ਤੋ ਯਾਨੀ ਕਿ ਉਹਨੇ ਨਹੀਂ ਲਾ ਦਿੱਤੇ ਆ ਓਵਰਟੇਕ ਕਰਨਾ। ਬਿਲਕੁਲ ਵੀਰੋ, ਅਸਾਂ ਇਹ ਚੀਜ਼ ਵੇਖਣੀ ਹੁੰਦੀ ਹੈ ਕਿ ਅਸੀਂ ਜਿਸ ਤਰ੍ਹਾਂ ਓਵਰਟੇਕ ਕਰੀਏ ਉਸ ਤੋਂ ਪਹਿਲਾਂ ਅਸਾਂ ਕੀ ਪੜਿਆ ਸੀ ਕਿ ਅਸਾਂ ਵੇਖਣਾ ਹੁੰਦਾ ਪਿਛਲੀ ਗੱਡੀ ਕਿ ਸਿਗਵੇ ਕਿਲੋ ਪਰ ਚੇਦ ਜਿਹੜੀ ਤੁਹਾਡੇ ਅੱਗੇ ਵੇ ਇਹਨਾਂ ਦੋਵਾਂ ਗੱਡੀਆਂ ਨੂੰ ਅਸਾਂ ਕੰਟਰੋਲ ਕਰਨਾ ਹੁੰਦਾ ਫਿਰ ਉਹ ਓਵਰਟੇਕ ਆਲਰੇਡੀ ਕਰ ਤੇ ਨਹੀਂ ਰਹੀਆਂ ਜਾਂ ਉਹ ਕਰਨ ਤੇ ਨਹੀਂ ਲੱਗੀਆਂ। ਅਗਰ ਉਹਨਾਂ ਕਰਨਾ ਸ਼ੁਰੂ ਕੀਤਾ ਤਾਂ ਫਿਰ ਅਸੀਂ ਓਵਰਟੇਕ ਕਰਨਾ ਤਰਕ ਕਰਦੇ ਹਾਂ, ਅਸੀਂ ਨਹੀਂ ਕਰ ਲੱਗੇ ਅਸੀਂ ਰੁਕ ਜਾਣ ਦੇ ਜਿੰਨਾ ਚਿਰ ਉਹ ਗੱਡੀਆਂ ਓਵਰਟੇਕ ਕਰਨਾ ਲੈਣ। ਬਿਲਕੁਲ ਨੂੰ ਚਾਹੁੰਦੇ ਕਿ ਇਤਨ ਦੇ ਸਰਪਾਸ ਆ ਰਹੇ ਜਿਹੜਾ ਇੱਕ ਡਰਾਈਵਰ ਹੈ ਓਵਰਟੇਕ ਕਰਨਾ ਚਾਹੁੰਦਾ ਦੇਵੇ ਅੱਛੇ ਤਾਰ ਸੀ ਲਾਜ਼ਮੀ ਯਕੀਨੀ ਬਣਾਏ ਕਿ ਬਿਲਕੁਲ ਨੂੰ ਚਾਹੁੰਦੇ ਜਿਹੜਾ ਕਿਲੋ ਸੈਗਵੇ ਜਿਹੜਾ ਤੁਹਾਡੇ ਪਿੱਛੇ ਅੱਗੋਂ ਤੋਂ ਆਪਣਾ ਕਿਲੋ ਪਰਚੇ ਦੇ ਜਿਹੜਾ ਤੁਹਾਡਾ ਪਿੱਛੇ ਜਿਹੜਾ ਤੁਹਾਡੇ ਅੱਗੇ ਵੇ ਹੁਣ ਅਸੀਂ ਪੜ੍ਹਨੇ ਹੋਵੇ ਕਿਲੋ ਸੈਗਵੇ ਜਿਹੜਾ ਤੁਹਾਨੂੰ ਫਾਲੋ ਪਿਆ ਕਰਦਾ ਜਿਹੜਾ ਤੁਹਾਡੇ ਪਿੱਛੇ ਵੇ ਸੁਲਸਤੇ ਸਾ ਕਰੀ ਜਾਤਾ ਉਹਨਾਂ ਦਾ ਦੇ ਇੰਜ਼ਿਆ ਤੋਂ ਇਲ ਸਰਪਾਸ ਹੋ ਸੁਲਸਤੇ ਸਾ ਕਰੀ ਜਾਤਾ ਯਾਨੀ ਕਿ ਜਿਹੜੀ ਸੜਕ ਤੇ ਚੱਲ ਰਹੇ ਹਾਂ ਉਸੇ ਸੜਕ ਦੇ ਉੱਤੇ ਹੀ ਨੋ ਨਾ ਦੀਆ ਇੰਜ਼ਿਆ ਤੋਂ ਇਲ ਸਰਪਾਸ ਹੋ ਉਹਨੇ ਕਿਹੜੇ ਓਵਰਟੇਕ ਕਰਨਾ ਸ਼ੁਰੂ ਤੇ ਨਹੀਂ ਕੀਤਾ। ਠੀਕ ਹੈ, ਇਸ ਚੀਜ਼ ਨੂੰ ਅਸਾਂ ਕੀ ਹੁੰਦਾ ਦੇਵੇ ਅੱਛੇ ਤਾਰ ਸੀ ਯਕੀਨੀ ਬਣਾ ਲੈਣਾ ਹੋਣਾ ਚਾਹੀਦਾ, ਲਾਜ਼ਮੀ ਇਸ ਚੀਜ਼ ਨੂੰ ਕੰਟਰੋਲ ਕਰ ਲੈਣਾ ਹੁੰਦਾ। ਬਿਲਕੁਲ ਵੀਰੋ, ਜਿਹੜੀ ਅੱਗੇ ਹੋਵੇ ਜਿਹੜਾ ਪਿੱਛੇ ਹੋਵੇ। ਅੱਛਾ, ਇਸ ਸੇਮ ਟੂ ਸੇਮ ਬਹੁਤ ਹੀ ਸਿੰਪਲ ਚੀਜ਼ਾਂ ਨੇ ਜਿਹੜੀਆਂ ਅਸਾਂ ਕੰਟਰੋਲ ਕਰਨੀਆਂ ਹੁੰਦੀਆਂ ਨੇ, ਯਾਦ ਰੱਖਣੀਆਂ ਹੁੰਦੀਆਂ ਨੇ। ਓਵਰਟੇਕ ਕਰਦੇ ਅਸਾਂ ਕੀ ਵੇਖਣਾ ਹੁੰਦਾ, ਅਗਲੀ ਗੱਡੀ ਕਿਹੜੇ ਇਸ਼ਾਰਾ ਤੇ ਨਹੀਂ ਲਾਇਆ ਓਵਰਟੇਕ ਵਾਲਾ, ਪਿਛਲੀ ਗੱਡੀ ਕਿਹੜੇ ਓਵਰਟੇਕ ਵਾਲਾ ਇਸ਼ਾਰਾ ਤੇ ਨਹੀਂ ਲਾਇਆ, ਅਸਾਂ ਵੇਖਣਾ ਹੁੰਦਾ ਵਿਸੀਬਿਲਿਟਾ ਵਿਸੀਬਿਲਿਟਾ ਮੁਮਕਿਨ ਯਾਨੀ ਕਿ ਉਹਨਾਂ ਕੁ ਸਹੀ ਸਾਨੂੰ ਨਜ਼ਰ ਪੀ ਆਉਂਦੀ ਹੈ ਨਾ ਹਰ ਚੀਜ਼ ਕਿ ਅਸੀਂ ਬਿਲਕੁਲ ਕਲੀਅਰਲੀ ਆਪਾਂ ਓਵਰਟੇਕ ਕਰ ਸਕਦੇ। ਅਸਾਂ ਵੇਖਣਾ ਹੁੰਦਾ ਡਿਸਟੈਂਸ ਸਾਨੂੰ ਫਾਸਲਾ ਇੰਨਾ ਕੁ ਲੱਭਦਾ ਜਿਹਨਾਂ ਦੇ ਵਿੱਚ ਅਸੀਂ ਓਵਰਟੇਕ ਕਰ ਸਕਦੇ ਹਾਂ। ਫਿਰ ਅਸਾਂ ਕੀ ਵੇਖਣਾ ਹੁੰਦਾ ਥੱਲੇ ਜਿਹੜੀ ਲਾਈਨ ਕੰਟੀਨਿਊ ਹੈ ਡਿਸਕੰਟੀਨਿਊ ਹੈ, ਇਹ ਜਿਹੀਆਂ ਮੇਨ ਚੀਜ਼ਾਂ ਨੇ ਜਰਨਲ ਚੀਜ਼ਾਂ ਜਿਹੜੀਆਂ ਅਸੀਂ ਸ਼ੁਰੂ ਤੋਂ ਲੈ ਕੇ ਪੜ੍ਹਦੇ ਆ ਰਹੇ ਹਾਂ। ਇਹ ਕੁਇਜ਼ ਨੇ ਬਸ, ਇਸ ਤੋਂ ਹੱਟ ਕੇ ਤਾਂ ਉਹਨੇ ਕੋਈ ਨਹੀਂ ਹੈ। ਹੁਣ ਤੱਕ ਅਸਾਂ ਚਾਰ ਕੁਇਜ਼ ਪੜ੍ਹੇ, ਇਹਨਾਂ ਵਿੱਚ ਕੋਈ ਚੀਜ਼ ਨਹੀਂ ਆ, ਕੋਈ ਰੁਕਾਵਟ ਪੈਦਾ ਨਾ ਕਰੋ। ਠੀਕ ਹੈ ਜੀ, ਚਲੋ ਬਿਲਕੁਲ ਨੂੰ ਚਾਹਤੇ ਕਿ ਇਤਨ ਦੇ ਸਰਪਾਸ ਆ ਰਹੇ ਜਿਹੜਾ ਇੱਕ ਡਰਾਈਵਰ ਕਰਨਾ ਚਾਹੁੰਦਾ ਦੇਵੇ ਅੱਛੇ ਤਾਰ ਸੀ ਲਾਜ਼ਮੀ ਯਕੀਨੀ ਬਣਾ ਲਵੇ ਕਿਲਾ ਸਤਰਾ ਦਾ ਸੀ ਜਾਂ ਲਿਬਰਾ ਸੜਕ ਖਾਲੀ ਜੇ ਫਿਰ ਕੰਸੈਂਟੀਰੇ ਕੰਪਲੇਟਾ ਤੇ ਕੁਜ਼ੀਅਨ ਦੇ ਸਰਪਾਸੋਂ।
ਇਹ ਜਿਹੜਾ ਓਵਰਟੇਕ ਕਰਨ ਦਾ ਅਮਲ ਦਰਾਮਦ ਦੇ ਇਸ ਦੇ ਦੌਰਾਨ ਸਾਨੂੰ ਇਜਾਜ਼ਤ ਦਿੰਦੀ ਹੈ ਓਨੀ ਇੱਕ ਖੁੱਲੀ ਸੜਕ ਵਿੱਚ ਅਸੀਂ ਓਵਰਟੇਕ ਕਰ ਸਕੀਏ। ਬਿਲਕੁਲ, ਅਗਰ ਅਸਾਂ ਵੇਖਣਾ ਹੁੰਦਾ ਕਿ ਰਸਤਾ ਅਗਰ ਅਗਲੀ ਗੱਡੀ ਨੂੰ ਅਸਾਂ ਓਵਰਟੇਕ ਕਰਨਾ ਹੈ ਤਾਂ ਸਾਨੂੰ ਉਸਦੇ ਮੁਤਾਬਕ ਨਾਲ ਖਾਲੀ ਸੜਕ ਵੀ ਤਾਂ ਚਾਹੀਦੀ ਹੈ ਨਾ ਸਾਈਡ 'ਤੇ। ਅਗਰ ਟੂ ਵੇ ਸੜਕ, ਜਿਸ ਤਰ੍ਹਾਂ ਮੈਂ ਲੈਸਨ ਵਿੱਚ ਸਮਝਾਇਆ ਸੀ, ਅੱਗੋਂ ਗੱਡੀ ਆਉਂਦੀ ਹੋਵੇ ਅਸੀਂ ਓਵਰਟੇਕ ਕਰਨਾ ਸ਼ੁਰੂ ਕਰੀਏ ਅਤੇ ਅਗਲੀ ਗੱਡੀ ਨੂੰ ਤਾਂ ਅਸਾਂ ਵੱਧ ਜਾਣਾ, ਕਿਉਂਕਿ ਦੋ ਹੀ ਸੜਕ ਨੇ, ਕਿਤੇ ਜਾਣ ਵਾਲੇ ਹਾਂ ਕਿਤੇ ਆਉਣ ਵਾਲੇ ਹਾਂ। ਇਸ ਕਦੇ ਕਰਕੇ ਸਪਾਸੀਓ ਜਿਹੜੀ ਹੈ ਨਚਸਾਰੀਓ ਅਸਾਂ ਉਸਨੂੰ ਕੰਟਰੋਲ ਕਰਨਾ ਹੁੰਦਾ ਕਿ ਮੌਜੂਦ ਹੈ ਕਿ ਨਹੀਂ ਮੌਜੂਦ। ਬਿਲਕੁਲ ਚੰਦ ਤੈਂਦੇ ਸੁਰ ਪਸਾ ਰਹੇ ਇੱਕ ਡਰਾਈਵਰ ਜਿਹੜਾ ਉਹ ਜਾਂਦਾ ਦੇਵੇ ਵੱਲ ਉਤਾਰੇ, ਲਾਜ਼ਮੀ ਵੱਲ ਉਤਾਰੇ ਹੁੰਦਾ ਹੈ, ਲਾਜ਼ਮੀ ਕੀ ਆਖਦੇ ਉਹਨਾਂ ਨੂੰ, ਵੱਲ ਉਤਾਰੇ ਲਾਜ਼ਮੀ, ਯਾਨੀ ਕਿ ਅੰਦਾਜ਼ਾ ਲਾਉਣਾ ਹੁੰਦਾ ਲਸਪਾਸੀਓ ਨੇਚੇ ਸਾਰੀ ਉਹਦਾ, ਯਾਨੀ ਕਿ ਲਾਜ਼ਮੀ ਉਸਨੇ ਅੰਦਾਜ਼ਾ ਲਾਉਣਾ ਕਿ ਬਈ ਵੱਲ ਉਤਾਰੇ ਆਖਦੇ ਨਾ ਅੰਦਾਜ਼ਾ ਲਾ ਹਾਂ ਵੱਲ ਉਤਾਰ ਕਰ ਕਿ ਜਗ੍ਹਾ ਬਣਦੀ ਹੈ, ਉਹਨੂੰ ਉਹਨਾਂ ਨੇ ਵੱਲ ਉਤਾਰੇ ਅੰਦਾਜ਼ਾ ਲਾਉਣਾ ਦੇਵੇ ਅੰਦਾਜ਼, ਯਾਨੀ ਕਿ ਲਾਜ਼ਮੀ ਵੱਲ ਉਤਾਰੇ, ਲਾਜ਼ਮੀ ਕੰਟਰੋਲ ਕਰੇ ਜਾਂ ਅੰਦਾਜ਼ਾ ਲਗਾਏ ਲਸਪਾਸੀਓ ਨੇਚੇ ਸਾਰੀ ਉਹ ਜਿਹੜੀ ਸਪਾਸੀ ਹੋਵੇ ਇਹ ਜਗ੍ਹਾ ਸਾਰੀ ਉਹ ਜ਼ਰੂਰੀ, ਜਿੰਨੀ ਕੁ ਜਗ੍ਹਾ ਜ਼ਰੂਰਤ ਦੇ ਮੁਤਾਬਕ ਚਾਹੀਦੀ ਹੈ ਪਹਿਲਾ ਮਨੋਵਰਾ ਮੂਵ ਹੋਣ ਵਾਸਤੇ। ਅੰਕੇ ਇਨ ਰਿਲਾਸੀਓਨੀ ਵਾਲਾ ਡਿਫਰੈਂਸਾ, ਅੰਕੇ ਇਨ ਰਿਲਾਸੀਓਨੀ ਵਾਲਾ ਡਿਫਰੈਂਸਾ ਰਿਲਾਸੀਓਨ ਮੁਤਾਬਕ ਵਾਲਾ ਡਿਫਰੈਂਸਾ ਮੁਖਤਲਿਫ ਦੀ ਵੇਲੋਚੀ ਤਸਵੀਰ ਦਾ ਤਰਾਇਲ ਪ੍ਰੋਪੀ ਵਹੀਕਲੋ ਇੱਕ ਕੋਇਲੋ ਦੀ ਸੁਰਪਸਾਰੇ, ਆਪਣੀ ਗੱਡੀ ਦੇ ਦਰਮਿਆਨ ਇੱਕ ਕੋਇਲੋ ਦੀ ਸੁਰਪਸਾਰੇ, ਜਿਹਨੂੰ ਅਸਾਂ ਓਵਰਟੇਕ ਕਰਨਾ ਉਹਦੇ ਤੇ ਆਪਣੀ ਗੱਡੀ ਦੇ ਦਰਮਿਆਨ ਜਿਹੜਾ ਸਪੀਡ ਦਾ ਡਿਫਰੈਂਸ ਹੈ ਨਾ ਉਸਦੇ ਮੁਤਾਬਕ ਨਾਲ ਡਿਫਰੈਂਸਾ ਡਿਫਰੈਂਸ ਉਸ ਦੇ ਮੁਤਾਬਕ ਨਾਲ ਅਸਾਂ ਸਪਾਸੀਓ ਕੰਟਰੋਲ ਕਰਨੀ ਚਾਹੀਦੀ, ਯਾਨੀ ਕਿ ਅਗਰ ਗੱਡੀ ਤੇਜ਼ ਜਾ ਰਹੀ ਹੈ ਉਸ ਹਿਸਾਬ ਨਾਲ ਅਸਾਂ ਅੰਦਾਜ਼ ਵੱਲ ਉਤਾਰੇ ਕਰਨਾ ਹੁੰਦਾ ਹੈ, ਅਗਰ ਗੱਡੀ ਮੱਠੀ ਜਾ ਰਹੀ ਉਸ ਹਿਸਾਬ ਨਾਲ ਅਸਾਂ ਜਿਹੜੀ ਜਗ੍ਹਾ ਥੱਲੇ ਜਿਹਦੇ ਵਿੱਚ ਅਸਾਂ ਜਿੰਨੀ ਕੁ ਜਗ੍ਹਾ ਵਿੱਚ ਅਸਾਂ ਓਵਰਟੇਕ ਕਰਨਾ ਉਸਦਾ ਹਿਸਾਬ ਲਾਉਣਾ ਹੁੰਦਾ ਹੈ। ਬਿਲਕੁਲ ਵੇਰੋ, ਬਿਲਕੁਲ ਚਾਹੁੰਦੇ ਕਿ ਤਿੰਨ ਦੇ ਸੁਰਪਸਾਰੇ ਦੇਵੇ ਤਿੰਨ ਦੇ ਕੌਣ ਤੋਂ ਈਵੈਂਟ ਵਾਲੀ ਵਹੀਕਲੀ ਕੇ ਪ੍ਰੋਬਲਮ ਨੂੰ ਤੇਰਾ ਦ੍ਰਿਸ਼ ਨਹੀਂ ਉਪੋਸਤਾ, ਜਿਹੜਾ ਡਰਾਈਵਰ ਓਵਰਟੇਕ ਕਰ ਮੁਖਾਲਫ ਸਿਮਤ ਤੋਂ ਗੱਡੀ ਆ ਰਹੀ ਹੈ ਨਾ ਕੋਈ ਗੱਡੀ ਆ ਰਹੀ ਹੈ ਉਹਦਾ ਵੀ ਸਾਨੂੰ ਲਾਜ਼ਮੀ ਕੰਟਰੋਲ ਰੱਖਣਾ ਹੁੰਦਾ ਕਿ ਅੱਗੋਂ ਕੋਈ ਗੱਡੀ ਤੇ ਨਹੀਂ ਆ ਰਹੀ, ਅਸੀਂ ਓਵਰਟੇਕ ਕਰਨ ਨਿਕਲੀਏ ਅੱਗੋਂ ਗੱਡੀ ਆਉਂਦੀ ਹੋਵੇ, ਇਸ ਕਲੇ ਕਰਕੇ ਇਹ ਵੀ ਵੀਰੋ ਸਾਨੂੰ ਕੰਟਰੋਲ ਕਰਨਾ ਹੁੰਦਾ। ਇਲਕੁਲ ਨੂੰ ਚਾਹੁੰਦੇ ਕਿ ਇਤਨ ਦੇ ਇਫ ਐਤਵਾਰ ਸੋਰੀ ਇਲਕੁਲ ਨੂੰ ਚਾਹੁੰਦੇ ਕਿ ਇਤਨ ਦੇ ਸੁਰ ਪਸਾਰ ਹੈ ਜਿਹੜਾ ਇੱਕ ਡਰਾਈਵਰ ਓਵਰਟੇਕ ਦੇਵੇ ਵੱਲ ਉਤਾਰ ਰਹੇ ਲਾਜ਼ਮੀ ਪਾਸੀ ਉਹਨੇ ਚ ਸਾਰੀ ਉਹ ਜਿਹੜੀ ਜ਼ਰੂਰਤ ਦੇ ਮੁਤਾਬਕ ਉਸਨੂੰ ਜਗ੍ਹਾ ਚਾਹੀਦੀ ਇਨ ਰਿਲਾਸੀਓਨੀ ਅਲਾ ਲੁੰਗੂਸਾ ਦਲ ਪ੍ਰੋਪਰੀ ਵਹੀਕਲੂ ਇਹ ਕੋਇਲੋ ਦੀ ਸੁਰਪਸਾਰੇ ਲੁੰਗੇਸਾ ਪ੍ਰੋਪਰੀ ਵਹੀਕਲੂ ਆਪਣੀ ਗੱਡੀ ਜਿੰਨੀ ਲੰਬੀ, ਯਾਨੀ ਕਿ ਸਾਡੀ ਗੱਡੀ ਜਿੰਨੀ ਲੰਬੀ ਉਸਦੇ ਹਿਸਾਬ ਨਾਲ ਅਸਾਂ ਜਗ੍ਹਾ ਚਾਹੀਦੀ ਹੈ ਇਹ ਕੋਇਲੋ ਦਾ ਸੁਰਪਸਾਰੇ, ਔਰ ਜਿਹੜੀ ਅਸਾਂ ਓਵਰਟੇਕ ਕਰਨੀ ਉਸ ਦੀ ਲੰਬਾਈ ਦੇ ਹਿਸਾਬ ਨਾਲ, ਯਾਨੀ ਕਿ ਜਿੰਨੀਆਂ ਗੱਡੀਆਂ ਸਾਡੀਆਂ ਲੰਬੀਆਂ ਨੇ ਉਸ ਕਰਨਾ ਅਸਾਂ ਅੰਦਾਜ਼ਾ ਲਾਉਣਾ ਹੁੰਦਾ ਕਿ ਕਿੰਨੀ ਕੁ ਜਗ੍ਹਾ ਸਾਨੂੰ ਚਾਹੀਦੀ ਹੈ। ਬਿਲਕੁਲ ਵੇਰੋ, ਬਿਲਕੁਲ ਨੂੰ ਚਾਹੁੰਦੇ ਕਿ ਇਤਨ ਦੇ ਸੁਰਪਸਾਰੇ ਦੇ ਵਿੱਚ ਤਾਰਸੀ ਲਾਜ਼ਮੀ ਯਕੀਨੀ ਬਣਾ ਲਵੇ ਜਿਹੜਾ ਲਰਗੇਸਾ ਦਲਕਾਰੀਜਾਤਾ ਲਰਗੇਸਾ ਚੌੜਾਈ ਦਲਕਾਰੀਜਾਤਾ ਕਾਰੀਜਾਤ, ਯਾਨੀ ਕਿ ਕਾਰੀਜਾਤ ਜਿਹੜੀ ਚੌੜਾਈ ਹੈ ਕੁਨਸੰਤਾ ਇਜਾਜ਼ਤ ਦਿੰਦੀ ਹੈ ਲੰਮ ਨੂੰ ਇਨ ਕੁੰਦਸੀਆਂ ਦੀ ਸੁਕਰੇਸਾ, ਯਾਨੀ ਕਿ ਕੁੰਦਸੀਆਂ ਸੁਕਰੇਸਾ ਸੇਫਟੀ ਹਾਲਤ ਦੇ ਵਿੱਚ, ਅੱਛਾ ਯਾਨੀ ਕਿ ਸੇਫਟੀ ਦੇ ਵਿੱਚ ਵਿੱਚ ਜਿਹੜਾ ਕਾਰੀਜਾਤ ਦੀ ਚੌੜਾਈ ਉਹ ਇਜਾਜ਼ਤ ਦਿੰਦੀ ਹੈ ਓਵਰਟੇਕ ਕਰਨ ਦੀ। ਬਿਲਕੁਲ ਵੇਰੋ, ਕਿਉਂਕਿ ਅਸੀਂ ਕੰਟਰੋਲ ਕਰਨਾ ਹੈ ਕਿ ਉਹਦੀ ਚੌੜਾਈ ਕਿਤਨੀ ਹੈ, ਆਇਆ ਕਾਰੀ ਜਾਤਾ ਇਤਨਾ ਖੁੱਲ੍ਹਾ ਹੈ ਕਿ ਅਸੀਂ ਅਗਲੀ ਗੱਡੀ ਨੂੰ ਓਵਰਟੇਕ ਕਰ ਸਕਦੇ ਹਾਂ, ਜੇ ਕਾਰੀ ਜਾਤਾ ਹੀ ਸੌੜਾ ਜਿਹਾ ਹੋਇਆ ਫਰਜ਼ ਕਰੋ ਇੱਕ ਟਰੈਕ ਹੋ ਜਾਂ ਇੱਕ ਨੂੰ ਥੋੜ੍ਹਾ ਵੱਡਾ ਹੋ ਜਿਹਦੇ 'ਚ ਓਵਰਟੇਕ ਕਰ ਹੀ ਨਹੀਂ ਸਕਦੇ ਅਸੀਂ, ਉੱਥੇ ਅਸੀਂ ਨਹੀਂ ਕਰਾਂਗੇ। ਇਸ ਗੱਲੇ ਕਰਕੇ ਅਸਾਂ ਕੰਟਰੋਲ ਕਰਨਾ ਹੁੰਦਾ। ਬਿਲਕੁਲ ਚਾਹੁੰਦੇ ਕਿ ਇਹ ਦੇ ਸੁਰ ਪਸਾਰੇ ਦੇ ਵਿੱਚ ਤਾਰਸੀ ਲਾਜ਼ਮੀ ਯਕੀਨੀ ਬਣਾ ਕਿ ਨੇ ਸੁਣੋ ਸਿਗਨਲ ਵਰਤੀਕਾਲ ਹੈ, ਕੋਈ ਵੀ ਸਿਗਨਲ ਵਰਤੀਕਾਲ ਹੈ ਖਲੋਤਾ ਹੋਇਆ, ਕੋਈ ਵੀ ਸਿਗਨਲ ਖਲੋਤਾ ਹੋਇਆ ਨਹੀਂ ਹੈ, ਜਿਹੜਾ ਮਨਾ ਕਰਦਾ ਮੂਵ ਹੋਣ ਨੂੰ, ਮਨੋਵਰਾ ਮੂਵ ਹੋਣ ਨੂੰ, ਯਾਨੀ ਕਿ ਓਵਰਟੇਕ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ ਉਸ ਮੂਵ ਨੂੰ ਮਨਾ ਕਰਦਾ ਜਾਂ ਕਰਨ ਵਾਲਾ ਕੋਈ ਸਿਗਨਲ ਨਹੀਂ ਹੈ। ਬਿਲਕੁਲ ਵੀਰੋ, ਕਿਉਂਕਿ ਸਾਨੂੰ ਵੇਖਣਾ ਅਗਰ ਸਿਗਨਲ ਲੱਗੇ ਆ ਵੀ ਇਹ ਤਾਂ ਵਾਲਾ ਵੀ ਦਿਵਿਆ ਤੋਂ ਦੀ ਸੁਰ ਪਾਸ ਹੋ ਅਤੇ ਉੱਥੇ ਕੀ ਹੋਵੇ ਤਾਂ ਓਵਰਟੇਕ ਮਨਾ ਹੋਵੇ, ਤਾਂ ਇਸ ਗੱਲ ਕਰਕੇ ਸਾਨੂੰ ਇਹ ਚੀਜ਼ ਕੰਟਰੋਲ ਕਰਨੀ ਹੁੰਦੀ ਹੈ। ਬਿਲਕੁਲ ਦੂ ਚਾਹੁੰਦੇ ਕਿ ਇੱਦਾਂ ਦੇ ਇਫ ਐਤਵਾਰ ਸੋਰੀ ਇਨ ਤਿੰਨ ਦੇ ਸੁਰ ਪਸਾਰ ਹੈ ਜਿਹੜਾ ਇੱਕ
ਹੈ ਓਵਰਟੇਕ ਕਰਨਾ ਤੇ ਵਿਅਚੇ ਤਾਰ ਸੀ ਲਾਜ਼ਮੀ ਯਕੀਨੀ ਬਣਾਏ ਸੈਂਪਲੀ ਚੇਮੈਨ ਤੇ ਨੂੰ ਸੁਣ ਵਹੀਕਲ ਪਰ ਵਹਿੰਗਾ ਦਰ ਦ੍ਰਿਸ਼ ਨਹੀਂ ਆਪੋਸ ਤੋਂ ਇਹ ਕੁਇਜ਼ ਹੁਣ ਫਾਲਸ ਹੋਵੇ ਬਿਲਕੁਲ ਇਹ ਕੁਇਜ਼ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਅਸਾਂ ਪਿੱਛੇ ਕੁਇਜ਼ ਪੜੇ ਅਸਾਂ ਜੋ ਦ੍ਰਿਸ਼ ਨਹੀਂ ਆ ਵੇਖ ਲਿਓ ਕਿ ਪ੍ਰੋਵੇਂਗਾ ਦ੍ਰਿਸ਼ ਨਹੀਂ ਆਪੋਸ ਤੋਂ ਠੀਕ ਹੈ ਇਹਦੇ ਕੀ ਕਹਿੰਦੇ ਦੇਵੇ ਤੇਨੇਰੇ ਕੌਣ ਤੋਂ ਵੀ ਈਵੈਂਟ ਵਾਲੀ ਵਹੀਕਲ ਲਾਜ਼ਮੀ ਖਿਆਲ ਗੱਡੀ ਤੇ ਨਹੀਂ ਪੀ ਆਉਂਦੀ ਕਿਹਾ ਠੀਕ ਹੈ ਇਹਦੇ ਵਿੱਚ ਕੀ ਆਉਂਦਾ ਹੈ ਦਿਵਿਆ ਚ ਤਾਰ ਸੀ ਯਕੀਨੀ ਬਣਾਏ ਸੈਂਪਲੀ ਚਮੇਨ ਤੇ ਯਾਨੀ ਕਿ ਬਸ ਥੋੜਾ ਜਿਹਾ ਹੀ ਆ ਬਸ ਇੰਨਾ ਨਾਰਮਲ ਜਿਹਾ ਹੀ ਸੈਂਪਲ ਸੈਂਪਲ ਕਹਿੰਦੇ ਸਿੰਪਲ ਤਰੀਕੇ ਨਾਲ ਹੀ ਨਾ ਬਸ ਥੋੜਾ ਜਿਹਾ ਐਚੇ ਤਾਰ ਸੀ ਕਰ ਲਵੇ ਕਿ ਉਹ ਗੱਡੀ ਸੈਂਸ ਓਪੋਸ ਤੋਂ ਤੁਸੀਂ ਦ੍ਰਿਸ਼ ਦੀ ਓਪੋਸ ਤੋਂ ਤੁਸੀਂ ਨਹੀਂ ਆ ਰਹੀ ਹੈ ਯਾਨੀ ਕਿ ਮੁਖਾਲਫ ਸੀਮਤ ਗੱਡੀ ਨੋ ਫਾਲਸ ਹੋ ਅਸੀਂ ਤਾਰ ਸੀ ਕਰਾਂਦੇ ਯਕੀਨੀ ਬਣਾ ਦੇ ਸੈਂਪਲੀ ਚ ਮਿਹਨਤ ਨਹੀਂ ਕਰਾਂਦੇ ਠੀਕ ਹੈ ਯਾਨੀ ਕਿ ਜ਼ਿਆਦਾ ਗੌਰ ਨਾਲ ਅਸਾਂ ਕੰਟਰੋਲ ਕਰਨਾ ਕੋਈ ਗੱਡੀ ਨਹੀਂ ਰਹੀ ਹੈ ਇਸ ਗੱਲ ਕਰਕੇ ਫਾਲਸੋ ਸੈਂਪਲੀ ਚ ਮਿਹਨਤ ਹੀ ਵਜਾ ਦੋ ਬਿਲਕੁਲ ਨੂੰ ਚਾਹੁੰਦੇ ਕਿ ਤਿੰਨ ਦੇ ਸੁਰ ਪਸਾਰ ਹੈ ਜਿਹੜਾ ਡਰਾਈਵਰ ਹੈ ਓਵਰਟੇਕ ਕਰ ਕੌਮੇ ਉਨੀ ਕੋਬਲੀ ਕੋ ਉਹਦੇ ਕੌਮੇ ਜਿਸ ਤਰ੍ਹਾਂ ਇੱਕ ਹੀ ਫਰਜ਼ ਹੈ ਕਿ ਇਹ ਕੋਲ ਦੀ ਅਸੀਂ ਨਾਰ ਇੰਡੀਕਾਟੋਰੀ ਦਰਸੀ ਹੋਣੀ ਫਰੇਚੇ ਉਹ ਜਿਹੜਾ ਇਸ਼ਾਰਾ ਨਹੀਂ ਲਾਈ ਦੇ ਸਾਈਡ ਤੋਂ ਮੁੜਨ ਨਾਲ ਅਸੀਂ ਸਿਰਫ ਉਹੀ ਉਹਦੇ ਤੇ ਓਬਲੀਕ ਹੋਰ ਅਸਾਂ ਪਿੱਛੇ ਕਿੰਨੀਆਂ ਮੈਨੂੰ ਸ਼ੱਕ ਕੁਛ 17-18 ਕਰੋੜ ਇਤਨੀਆਂ ਚੀਜ਼ਾਂ ਅਸਾਂ ਲੈਸਨ ਵਿੱਚ ਵੀ ਪੜੀਆਂ ਸਾਂ ਜਿਹੜੀਆਂ ਅਸਾਂ ਧਿਆਨ ਕਰਨਾ ਦਾ ਸੀ ਜਿਸਮੋਂ ਓਵਰਟੇਕ ਕਰਨ ਉਨੀ ਕੋਬਲੀਗੋ ਨਹੀਂ ਹੈ ਇਸ ਗੱਲ ਕਰਕੇ ਫਾਲਸ ਉਨੀ ਕੋਬਲੀਗੋ ਨਹੀਂ ਬਹੁਤ ਜ਼ਿਆਦਾ ਸਾਡੇ ਤੇ ਓਬਲੀਗੋ ਚੀਜ਼ਾਂ ਨੇ ਜਿਹੜੀਆਂ ਅਸਾਂ ਕੰਟਰੋਲ ਕਰਨੀਆਂ ਹੁੰਦੀਆਂ ਬਿਲਕੁਲ ਨੂੰ ਚੰਦ ਕੇ ਤਿੰਨ ਦੇ ਸੁਰਤ ਸਾਰੇ ਦੇਵੇ ਉਨੀ ਕਮੈਂਟ ਅਚੇ ਤਾਰ ਸੀ ਸਿਰਫ ਇੱਕ ਦਫ਼ਾ ਯਕੀਨੀ ਬਣਾਈ ਫਿਰ ਫਾਲਸ ਉਨੀ ਕਮੈਂਟ ਨਹੀਂ ਕਿ ਨੋਨ ਵੀ ਸੀ ਨੇ ਸੁਣੋ ਸਿਨਾਲੇ ਦੀ ਦਿਵਿਅਤ ਦੀ ਸੁਰ ਪਾਸੋ ਠੀਕ ਹੈ ਅਗਲਾ ਠੀਕ ਹੈ ਸਿਨਾਲੇ ਦੁਰ ਸੁਰ ਪਾਸ ਵਾਲਾ ਸਿਗਨਲ ਤੇ ਨਹੀਂ ਹੈ ਇਹ ਵੇਖਣਾ ਸਾਂ ਕਿ ਨੋਨ ਵੀ ਸੀ ਨੇ ਸੁਣੋ ਸਿਨਾਲੇ ਦੀ ਦਿਵਿਅਤ ਦੀ ਸੁਰ ਪਾਸੋ ਠੀਕ ਹੈ ਲਿਖਦਾ ਜਿਹੜਾ ਨਾ ਉਹ ਨਹੀਂ ਕੰਮ ਆਉਂਦੇ ਅੱਛੇ ਤਾਰ ਸਿਰਫ ਯਕੀਨੀ ਬਣਾਉਣੀ ਕਿ ਜੇ ਸਿਗਨਲ ਤੇ ਨਹੀਂ ਆਇਆ ਤਾਂ ਦੂਜੀਆਂ ਚੀਜ਼ਾਂ ਨਹੀਂ ਬਣਾਉਣੀ ਇਸ ਗੱਲ ਕਰਕੇ ਫਾਲਸ ਲਮਨੋਵਰਾ ਡੈਲ ਸੁਰ ਪਾਸੋ ਲਮਨੋਵਰਾ ਡੈਲ ਸੁਰ ਪਾਸੋ ਕੀ ਯਾਨੀ ਕਿ ਜਿਹੜਾ ਓਵਰਟੇਕ ਹੈ ਉਸਦੇ ਬਾਰੇ ਚ ਪਿੱਛੇ ਅਸਾਂ ਪੜਿਆ ਜਿਹੜਾ ਇਰਾਦਾ ਰੱਖਦਾ ਹੈ ਵੇਖੋ ਨਾ ਇੰਟੈਂਡ ਦੇ ਫਿਦਵਾਰ ਸੁਰ ਪਾਸੋ ਜਿਹੜਾ ਇਰਾਦਾ ਕਰਦਾ ਕਿ ਮੈਂ ਓਵਰਟੇਕ ਕਰਾਂ ਅਗਲੀ ਗੱਡੀ ਨੂੰ ਅਸਾਂ ਉਹ ਪਿੱਛੇ ਉਹ ਚੀਜ਼ਾਂ ਪੜੀਆਂ ਹੁਣ ਅਸੀਂ ਪੜ੍ਹੇ ਹਾਂ ਮਨੋਵਰਾ ਸੁਰ ਪਾਸੋ ਜਿਹੜਾ ਓਵਰਟੇਕ ਹੈ ਉਹ ਕੀ ਚੀਜ਼ ਹੈ ਦੇਖੋ ਨਾ ਅਸੀਂ ਡਾਇਰੈਕਸ਼ਨ ਵਿੱਚ ਜਾ ਰਹੇ ਹਾਂ ਆਪਣੀ ਆਪਣੀ ਡਾਇਰੈਕਸ਼ਨ ਚੱਲ ਰਹੇ ਹਾਂ ਅੱਗੇ ਗੱਡੀ ਆ ਗਈ ਹੁਣ ਅਸਾਂ ਇਰਾਦਾ ਕੀਤਾ ਜ਼ਿਹਨ ਬਣਾਇਆ ਕਿ ਅਸੀਂ ਕੀ ਕਰੀਏ ਅਸੀਂ ਓਵਰਟੇਕ ਕਰੀਏ ਉਹਦੇ ਨਾਲ ਸਾਡਾ ਜ਼ਿਹਨ ਬਣਾਉਣ ਹੈ ਨਾ ਆਪਣੀ ਡਾਇਰੈਕਸ਼ਨ ਦੇ ਵਿੱਚ ਰਹਿੰਦਿਆਂ ਹਾਂ ਉਸ ਨਾਲ ਪਿੱਛੇ ਪੜੇ ਇਹ ਚੀਜ਼ ਉਹ ਸਾਰੀ ਕਿਹੜੀਆਂ ਕਿਹੜੀਆਂ ਚੀਜ਼ਾਂ ਅਸਾਂ ਵੇਖਣੀਆਂ ਨੇ ਇਸ ਚੀਜ਼ ਨੂੰ ਯਾਦ ਨਾ ਕਿ ਅਸਾਂ ਅੱਗੇ ਟਰੈਕ ਦੇ ਵਿੱਚ ਅਸਾਂ ਵੇਖਣਾ ਕੀ ਕੀ ਗੌਰ ਕਰਨਾ ਅਸਾਂ ਇੰਟੈਂਡ ਦੇ ਫਤਵਾਰੇ ਦਾ ਮੈਨੂੰ ਨਹੀਂ ਹੈ ਕਿ ਜਿਹੜਾ ਇਰਾਦਾ ਕਰਦਾ ਹੈ ਫਤਵਾਰੇ ਕਰਨ ਦਾ ਇਹ ਸੁਰ ਪਾਸੋਂ ਓਵਰਟੇਕ ਦਾ ਠੀਕ ਹੈ ਇਹਦਾ ਮੈਨੂੰ ਨਹੀਂ ਹੈ ਅਸੀਂ ਟਰੈਕ ਵਿੱਚ ਆ ਕੇ ਅਸਾਂ ਵੇਖ ਲਿਆ ਆਪਣਾ ਜ਼ਿਹਨ ਬਣਾ ਲਿਆ ਅਸਾਂ ਚੀਜ਼ਾਂ ਸਾਰੀਆਂ ਕੰਟਰੋਲ ਕਰ ਲਈਆਂ ਉਸ ਤੋਂ ਬਾਅਦ ਕੀ ਸ਼ੁਰੂ ਹੋਏਗਾ ਉਸ ਤੋਂ ਬਾਅਦ ਓਵਰਟੇਕ ਸ਼ੁਰੂ ਹੋਵੇਗਾ ਕਿਹੜਾ ਸੁਰ ਪਾਸੋਂ ਅਸੀਂ ਹੁਣ ਕੀ ਪੜ੍ਹ ਲਏ ਹਾਂ ਸੁਰ ਪਾਸੋਂ ਹੁਣ ਜਿਹੜਾ ਇਰਾਦਾ ਬਣਾਉਣ ਤੋਂ ਬਾਅਦ ਜਿਹੜਾ ਇਹਨਾਂ ਸੁਰ ਪਾਸੋਂ ਹੋਵੇਗਾ ਨਹੀਂ ਪਹਿਲੇ ਹਰ ਚੀਜ਼ ਕੰਟਰੋਲ ਕਰਕੇ ਇਸ਼ਾਰਾ ਲਾ ਕੇ ਅੱਗੋਂ ਪਿੱਛੋਂ ਵੇਖ ਕੇ ਵਿਸੀਬਿਲਟਾ ਵੇਖ ਕੇ ਜਗ੍ਹਾ ਵੇਖ ਕੇ ਕੋਈ ਗੱਡੀਆਂ ਦੂਜੀਆਂ ਤੇ ਨਹੀਂ ਓਵਰਟੇਕ ਕਰਨੀਆਂ ਉਹ ਸਾਰੀਆਂ ਵੇਖ ਕੇ ਇਹ ਸਾਡਾ ਜ਼ਿਹਨ ਬਣ ਗਿਆ ਕੋਈ ਚੀਜ਼ ਨਹੀਂ ਹੈ ਸਭ ਫਿਰ ਅਸਾਂ ਕੀ ਕਰਨਾ ਅਸਾਂ ਓਵਰਟੇਕ ਕਰਨਾ ਸ਼ੁਰੂ ਕਰਨਾ ਹੈ ਉਹ ਕੀ ਚੀਜ਼ ਹੈ ਪ੍ਰਿਮਾ ਦਿਨ ਸਿਆਰੇ ਉਮਨ ਉਹਨਾਂ ਮਨੋਵਰਾ ਦੀ ਸੁਰ ਪਾਸੋਂ ਇੱਕ ਓਵਰਟੇਕ ਸ਼ੁਰੂ ਕਰਨ ਤੋਂ ਪਹਿਲੇ ਉਰੇ ਅਸੀਂ ਉਹਨਾਂ ਇੰਡੀਕੇਟਰ ਇੱਧਰ ਅਸੀਂ ਹੋਣੀ ਫਿਰ ਅਸਾਂ ਕੀ ਕਰਨਾ ਅਸਾਂ ਆਪਣਾ ਇੰਡੀਕੇਟਰ ਜਿਹੜੇ ਨੇ ਆਨ ਕਰਨੇ ਨੇ ਜਿਹਨਾਂ ਨੂੰ ਆਖਿਆ ਜਾਂਦਾ ਹੈ ਇਸ਼ਾਰੇ ਨੇ ਜਿਹੜੇ ਸਾਈਡ ਤੋਂ ਮੁੜਨ ਵਾਲੇ ਹੁੰਦੇ ਖੱਬੇ ਨਿਕਲਣ ਵਾਲੇ ਖੱਬੇ ਸੱਜੇ ਮੁੜਨੇ ਵਾਲੇ ਸੱਜੇ ਉਹ ਜਿਹੜੇ ਤੀਰ ਜਿਹਨਾਂ ਨੂੰ ਫਰੇਚਰ ਹੀ ਆਖਿਆ ਜਾਂਦਾ ਠੀਕ ਹੈ ਉਹ ਆਨ ਕਰਾਂਦੇ ਬਿਲਕੁਲ ਫਿਰ ਪਹਿਲਾ ਕੰਮ ਅਸੀਂ ਇਹ ਕਰਾਂਗੇ ਦਮਨੋਰਾ ਦੇ ਸੁਰ ਪਾਸੋਂ ਸੀ ਐਫ ਐਤਵਾਰ ਜਿਹੜਾ ਓਵਰਟੇਕ ਦੀ ਨੋਰਮਾ ਕਾਨੂੰਨ ਦੇ ਮੁਤਾਬਕ ਅਸੀਂ ਇਸ ਤਰ੍ਹਾਂ ਖੱਬੇ ਵਾਲੀ ਸਾਈਡ ਤੁਸੀਂ ਓਵਰਟੇਕ ਕਰਾਂਦੇ ਨਾ ਕਿ ਸੱਜੇ ਵਾਲੀ ਸਾਈਡ ਬਿਲਕੁਲ ਫਿਰ ਜੇ ਇੱਥੇ ਚੜੇਦਾ ਤਾਂ ਅਸੀਂ ਕੀ ਕਰਾਂਦੇ ਇਹਨੂੰ ਫਾਲਸੋ ਕਰਾਂਦੇ ਕੋਈ ਕੰਡੀਸ਼ਨਾਂ ਵਿੱਚ ਅਸੀਂ ਜਿਸ ਤਰ੍ਹਾਂ ਓਵਰਟੇਕ ਕਰ ਸਕਦੇ ਹਾਂ ਉਹ ਸਿਰਫ ਖਾਸ ਕੰਡੀਸ਼ਨਾਂ ਜਿਸ ਤਰ੍ਹਾਂ ਸਲਵਾ ਜਯੰਤੀ ਹੋਵੇ ਮੈਟਰੋ ਟਰਾਮ ਦਾ ਸਟਾਪ ਹੋਵੇ ਤੇ ਫਿਰ ਅਸੀਂ ਜਿਸ ਤਰ੍ਹਾਂ ਕਰ ਸਕਦੇ ਹਾਂ ਅਸੀਂ ਚੌਂਕਾਂ ਦੇ ਨੇੜੇ ਜਾ ਕੇ ਜਿਸ ਤਰ੍ਹਾਂ ਤੋਂ ਥੋੜ੍ਹਾ ਬਹੁਤਾ ਕਰ ਸਕਦੇ ਹਾਂ ਬਾਜ਼ੂਕਾਤ ਲੇਕਿਨ ਉਹ ਕੰਡੀਸ਼ਨਾਂ ਹੋਰ ਨੇ ਲੇਕਿਨ ਨੋਰਮਲੀ ਜਿਹੜਾ ਨੋਰਮਾ ਕਾਨੂੰਨ ਦੇ ਮੁਤਾਬਕ ਅਸੀਂ ਸਨਿਸਤਰਾ ਤੋਂ ਕਰਨੇ ਹਾਂ ਇਲਸਰ ਪਾਸੋ ਸੀ ਫਤਵਾ ਟੈਂਡੋ ਟੈਨ ਐਂਡੋ ਉਹਨਾਂ ਅਦਗਵਾਤਾ ਦੀ ਸਾਂਸਾ ਲੈ ਕੇ ਰਾਲੇ ਦਲ ਵਹੀਕਲੋ ਕੇ ਸੀ ਸਰ ਪਾਸਾ ਅੱਛਾ ਜੀ
ਇਲ ਸੁਰਪਾਸੋ ਸੀ ਇਫ ਤੋਂ ਅਸੀਂ ਓਵਰਟੇਕ ਕਰਨੇ ਆ ਟੈਂਡ ਨੂੰ ਪਕੜਨੇ ਆ ਉਹਨਾਂ ਦੇ ਗਵਾਤਾ ਮੁਨਾਸਬ ਡਿਸਟਾਂਸਾ ਫਾਸਲਾ ਲੈਟਰਾਲੇ ਸਾਈਡ ਦਾ ਗੱਡੀ ਇਸ ਲੈਟਰਾਲੇ ਦਲ ਵਹੀਕਲ ਕਿਸੀ ਸੁਰਪਾਸਾ ਜਿਹਨੂੰ ਅਸਾਂ ਓਵਰਟੇਕ ਕਰਨਾ ਉਸ ਗੱਡੀ ਦੀ ਸਾਈਡ ਤੋਂ ਯਾਨੀ ਕਿ ਅਸੀਂ ਉਹਨੂੰ ਕੋਵ ਕ੍ਰਾਸ ਕਰਾ ਦੇਣਾ ਉਹਦੇ ਕੋਣ ਜਿਹੜਾ ਅਸਾਂ ਕ੍ਰਾਸ ਕਰਨਾ ਨਾ ਉਹ ਡਿਸਟਾਂਸਾ ਲੈਟਰਾਲੇ ਵੇ ਉਹਨੂੰ ਅਸਾਂ ਕੀ ਕਰਨਾ ਪਕੜਦੇ ਹੋਇਆ ਰੱਖਦੇ ਹਾਂ ਸੀ ਇਫ ਤੋਂ ਤਿੰਨ ਇੰਡੋ ਹੁੰਦਾ ਪਕੜਦੇ ਹੋਇਆ ਰੱਖਦੇ ਹੋਇਆ ਉਹਨਾਂ ਆਦੇ ਗੋਤਾ ਡਿਸਟਾਂਸਾ ਲੈਟਰਾਲੇ ਇੱਕ ਖਾਸ ਡਿਸਟੈਂਸ ਜਿਹੜਾ ਮੁਨਾਸਬ ਡਿਸਟੈਂਸ ਫਾਸਲਾ ਰੱਖਣਾ ਉਸ ਗੱਡੀ ਤੋਂ ਬਿਲਕੁਲ ਵੇਰੋ ਦੋ ਪਾਵਰੇ ਇਫ ਤੋਂ ਤੋ ਉਹਨਾਂ ਮਨੋਵਰਾ ਦੀ ਸੁਰਪਾਸੋ ਜਦੋਂ ਅਸਾਂ ਕਰ ਦਿੱਤਾ ਇੱਕ ਦੋ ਪਾਵਰੇ ਇਫ ਅਸਾਂ ਕਰ ਦਿੱਤਾ ਇੱਕ ਓਵਰਟੇਕ ਇਲਕੁ ਨੂੰ ਚੈਂਤ ਜਿਹੜਾ ਡਰਾਈਵਰ ਹੈ ਦਲ ਵਹੀਕਲ ਉਹ ਗੱਡੀ ਦਾ ਦੇਵੇ ਰਿਪੋਰਟਾਰ ਸੀ ਅੱਜ ਇਸ ਤਰ੍ਹਾਂ ਜਦੋਂ ਓਵਰਟੇਕ ਅਸਾਂ ਕਰਕੇ ਲੰਘ ਜਾਣਾ ਦੇਵੇ ਰਿਪੋਰਟਾਰ ਸੀ ਦੁਬਾਰਾ ਅਸਾਂ ਆ ਜਾਣਾ ਇਸ ਤਰ੍ਹਾਂ ਆਪਣੇ ਫਿਰ ਉਸੇ ਟਰੈਕ ਵਿੱਚ ਆ ਜਾਣਾ ਫਿਰ ਸਨਿਸਟਰਾ ਨਹੀਂ ਰਹਿਣਾ ਸਨਿਸਟਰਾ ਅਸਾਂ ਓਵਰਟੇਕ ਕੀਤਾ ਫਿਰ ਅਸਾਂ ਕੀ ਕਰਨਾ ਦੇਵੇ ਰਿਪੋਰਟਾਰ ਸੀ ਅੱਜ ਇਸ ਤਰ੍ਹਾਂ ਲਾਜ਼ਮੀ ਯਾਨੀ ਕਿ ਜਿਸ ਤਰ੍ਹਾਂ ਲਾਜ਼ਮੀ ਵਾਪਸ ਆ ਜਾਣਾ ਆਪਣੇ ਜਿਸ ਤਰ੍ਹਾਂ ਟਰੈਕ ਵਿੱਚ ਆਪੇ ਨਾ ਪੋਸੀਬਲ ਹੈ ਜਦੋਂ ਮੁਮਕਿਨ ਹੋਵੇ ਸਹਿਜਾ ਕਿਰਿਆ ਦੇ ਪੈਰੀ ਕੋਲੋਂ ਇੰਤਰਾਲ 'ਚ ਬਗੈਰ ਖਤਰਾ ਅਤੇ ਬਗੈਰ ਰੁਕਾਵਟ ਕਿਸੇ ਨੂੰ ਪੈਦਾ ਕੀਤੀਆਂ ਸੀ ਫਿਰ ਵਾਪਸ ਆਪਣੇ ਟਰੈਕ 'ਚ ਆ ਜਾਂਦੇ ਓਵਰਟੇਕ ਕਰਨ ਤੋਂ ਬਾਅਦ ਬਿਲਕੁਲ ਵੇਰੋ ਦੋ ਪਾਵਰ ਇਫੈਕਟ ਵਾਤੋ ਹੁਣ ਮਨਵਰਾ ਦੀ ਸੁਰ ਪਾਸ ਬਿਲਕੁਲ ਵੇਰੋ ਮਨੋਵਰਾ ਦੀ ਸੁਰਪਾਸੋ ਨੋਨਵਾ ਇਫੈਕਟਵਾ ਸੇਲੋ ਸਪਾਸੀਓ ਵਿਸੀਬਿਲੇ ਰਿਜ਼ੋਲਟਾ ਇਨਸੁਫੀਸ਼ੀਐਂਟ ਤੇ ਫਿਰ ਕੰਪਲੀਟਾਰਲਾ ਇਨਸੁਪਰੇਸਾ ਬਿਲਕੁਲ ਵੇਰੋ ਮਨੋਵਰਾ ਦੀ ਸੁਰਪਾਸੋ ਜਿਹੜਾ ਓਵਰਟੇਕ ਵਾਲਾ ਮੂਵ ਨੋਨਵਾ ਇਫੈਕਟਵਾ ਤਾਂ ਨਹੀਂ ਕੀਤਾ ਜਾਂਦਾ ਸੇਲੋ ਸਪਾਸੀਓ ਵਿਸੀਬਿਲੇ ਰਿਜ਼ੋਲਟਾ ਇਨਸੁਫੀਸ਼ੀਐਂਟ ਅਗਰ ਜਿਹੜੀ ਜਗ੍ਹਾ ਨਜ਼ਰ ਵੀ ਆਉਂਦੀ ਹੈ ਨਾ ਉਹ ਅਗਰ ਘੱਟ ਤੁਸੀਂ ਸਮਝੋ ਕਿ ਮਰਾਜ ਦੇ ਵਿੱਚ ਅਸੀਂ ਓਵਰਟੇਕ ਨਹੀਂ ਕਰ ਸਕਦੇ ਉਸ ਜਗ੍ਹਾ ਦੇ ਉਨੀ ਕੁ ਜਗ੍ਹਾ ਦੇ ਵਿੱਚ ਫਿਰ ਕੀ ਹੋਵੇਗਾ ਫਿਰ ਕੰਪਲੀਟਾਰ ਦਾ ਇਨਸੁਕਰੇਸਾ ਫਾਸੀ ਫਾਸਲੇ ਦੇ ਨਾਲ ਫਿਰ ਕੀ ਹੋਵੇਗਾ ਫਿਰ ਅਸੀਂ ਮਨੋਵਰਾ ਨਹੀਂ ਕਰਾਂਗੇ ਨੋਨ ਵਾਇਫਿਕ ਵਾਤਾ ਨਹੀਂ ਅਗਰ ਅਸੀਂ ਓਵਰਟੇਕ ਕਰਨਾ ਤਾਂ ਕੰਟਰੋਲ ਕਰਨਾ ਅੱਗੋਂ ਗੱਡੀ ਤੇ ਨਹੀਂ ਆ ਰਹੀ ਜੇ ਅਗਰ ਅੱਗੋਂ ਗੱਡੀ ਆ ਰਹੀ ਹੋਵੇ ਤਾਂ ਫਿਰ ਕੀ ਹੋਵੇਗਾ ਫਿਰ ਅਸੀਂ ਓਵਰਟੇਕ ਨਹੀਂ ਕਰ ਸਕਦੇ ਅੱਗੇ ਫਿਰ ਜਗ੍ਹਾ ਘੱਟ ਜਾਏਗੀ ਵਜ੍ਹਾ ਕੀ ਹੈ ਕਿ ਅਸਾਂ ਜਿਵੇਂ ਓਵਰਟੇਕ ਤੋਂ ਨਿਕਲਣਾ ਅਗਲੀ ਗੱਡੀ ਸਾਡੇ ਸਾਹਮਣੇ ਆ ਜਾਣੀ ਫਾਸਲਾ ਘੱਟ ਹੋ ਜਾਂਦਾ ਸਾਨੂੰ ਇੰਨਾ ਕੁ ਜਗ੍ਹਾ ਚਾਹੀਦੀ ਹੈ ਸਪਾਸੀਓ ਵਿਸੀਬਿਲੀ ਇੰਨੀ ਕੁ ਚਾਹੀਦੀ ਹੈ ਸਾਨੂੰ ਕਿ ਅਸੀਂ ਅਗਲੀ ਗੱਡੀ ਆਉਣ ਤੋਂ ਪਹਿਲਾਂ ਅਸੀਂ ਓਵਰਟੇਕ ਕਰਕੇ ਇਸ ਤਰ੍ਹਾਂ ਤੋਂ ਫਿਰ ਵਾਪਸ ਰਿਪੋਰਟਾਰ ਸੀ ਅੱਜ ਇਸ ਤਰ੍ਹਾਂ ਹੋ ਜਾਈਏ ਯਾਨੀ ਕਿ ਵਾਪਸ ਅਸੀਂ ਆਪਣੇ ਟਰੈਕ ਵਿੱਚ ਟੁਰ ਜਾਈਏ ਤਾਂ ਕਿ ਉਹ ਟਰੈਕ ਜਿਹੜੀ ਅੱਗੂ ਗੱਡੀ ਆ ਰਹੀ ਉਸ ਵਾਸਤੇ ਅਸੀਂ ਹਾਲੀ ਘੱਟ ਛੱਡ ਦਈਏ ਸੈਂਸ ਉਹ ਨਹੀਂ ਹੋਵੇ ਫਿਰ ਤੇ ਇੱਕ ਲੈਦਾ ਚੀਜ਼ ਦੇ ਨਾ ਉਹ ਤੇ ਫਿਰ ਸਾਰੀ ਗੱਲ ਸਿਰਫ ਜਾ ਹੀ ਜਾ ਰਹੇ ਹੋ ਤੁਹਾਨੂੰ ਅੱਗੂ ਗੱਡੀ ਕੋਈ ਨਹੀਂ ਆਉਣੀ ਹੈ ਤੁਸੀਂ ਜਾ ਹੀ ਜਾ ਰਹੇ ਹੋ ਤੁਹਾਨੂੰ ਮੁਸ਼ਕਿਲ ਨਹੀਂ ਓਵਰਟੇਕ ਕਰਨ ਦੀ ਫਿਰ ਸਪਾਸੀਓ ਵਿਸੀਬਿਲੀ ਜਿਹੜੀ ਉਸ ਤੇ ਆਸਾਨੀ ਹੋ ਜਾਂਦੀ ਹੈ ਜ਼ਰਾ ਲਮਨੋਵਰਾ ਦੀ ਸੁਰਪਾਸੋ ਜਿਹੜਾ ਮੂਵ ਨੋਨ ਵਾਇਫਿਕ ਵਾਤਾ ਨਹੀਂ ਕੀਤਾ ਕਾਰੀ ਜਾਤਾ ਜਿਹੜਾ ਕਾਰੀ ਜਾਤਾ ਹੈ ਨੋਨ ਸੁਫੀ ਚਿੰਤ ਲਾ ਮੁਨਾਸਬ ਸੁਫੀ ਚਿੰਤ ਕਾਫੀ ਵੱਡਾ ਖੁੱਲਾ ਖੁੱਲਾ ਜਾਂ ਚੌੜਾ ਉਹ ਨਾ ਨਾ ਹੋਵੇ ਕਾਫੀ ਖੁੱਲਾ ਨਾ ਹੋਵੇ ਯਾਨੀ ਕਿ ਨਾ ਕਾਫੀ ਹੋਵੇ ਤੇ ਫਿਰ ਅਸੀਂ ਕੀ ਕਰਾਂਗੇ ਅਸੀਂ ਓਵਰਟੇਕ ਨਹੀਂ ਕਰਾਂਗੇ ਨੋਨ ਵਾਇਫਿਕ ਵਾਤਾ ਬਿਲਕੁਲ ਵੇਰੋ ਓਕੇ ਜੀ ਅਗਲੇ ਕਰਨੇ ਆ ਮਨੋਵਰਨ ਸੁਰ ਪਾਸ ਹੋ ਗਏ ਪ੍ਰੀਮਾ ਦੀ ਰੀ ਇੰਤਰਾਰ ਹੈ ਨਲਾ ਕੋਰਸੀਆ ਦੇ ਇਸ ਤਰ੍ਹਾਂ ਪ੍ਰੀਮਾ ਦੀ ਰੀ ਇੰਤਰਾਰ ਹੈ ਨਲਾ ਕੋਰਸੀਆ ਦੇ ਇਸ ਤਰ੍ਹਾਂ ਯਾਨੀ ਕਿ ਓਵਰਟੇਕ ਕਰਨ ਤੋਂ ਬਾਅਦ ਜਦੋਂ ਵਾਪਸ ਆਪਣੇ ਜਿਸ ਤਰ੍ਹਾਂ ਟਰੈਕ ਵਿੱਚ ਆਵੇਦਾ ਤੇ ਕੀ ਆਉਂਦਾ ਇੱਥੇ ਪ੍ਰੀਮਾ ਦੀ ਰੀ ਇੰਤਰਾਰ ਹੈ ਪਹਿਲੇ ਕੋਰਸੀਆ ਦੀ ਜਿਸ ਤਰ੍ਹਾਂ ਵਿੱਚ ਦਾਖਲ ਹੋਣ ਤੋਂ ਪਹਿਲਾਂ ਦੋ ਪੁਲਿਸ ਸੁਰਪਾਸ ਓਵਰਟੇਕ ਤੋਂ ਬਾਅਦ ਉਸਦੇ ਜ਼ਰੀਏ ਅਸੀਂ ਪਿਛਲੀ ਗੱਡੀ ਨੂੰ ਕੰਟਰੋਲ ਕਰਾਂਗੇ ਜਿਹਨੂੰ ਅਸੀਂ ਓਵਰਟੇਕ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਿਸ ਤਰ੍ਹਾਂ ਦੇ ਟਰੈਕ ਵਿੱਚ ਆਵਾਂਗੇ ਬਿਲਕੁਲ ਵੀਰੋ ਸੁਰਪਾਸੋ ਦੀ ਪਿਊ ਵਹੀਕਲ ਓਕੇ ਸੁਰਪਾਸੋ ਇਸ ਤਰ੍ਹਾਂ ਅੱਗੇ ਅਸਾਂ ਪੜ੍ਹਿਆ ਸੀ ਦੀ ਨੋਰਮਾ ਕਾਨੂੰਨ ਦੇ ਮੁਤਾਬਕ ਅਸੀਂ ਕੀ ਕਰਨੇ ਆ ਅਸ ਇਸ ਤਰ੍ਹਾਂ ਕਰਨੇ ਆ ਓਵਰਟੇਕ ਠੀਕ ਹੈ ਜੀ ਸੁਰਪਾਸੋ ਇਸ ਤਰ੍ਹਾਂ ਕੀ ਚੀਜ਼ ਹੈ ਲਮਨੋਵਰਾ ਸੁਰਪਾਸੋ ਡਿਵੈਸਟਰ ਸਗਵੀਤਾ ਆ ਇਸ ਤਰ੍ਹਾਂ ਡਿਵੈਸਰ ਸਗਵੀਤਾ ਆ ਇਸ ਤਰ੍ਹਾਂ ਸੇਲ ਕੰਡੂਚਰ ਤੇ ਜੇ ਡਰਾਈਵਰ ਦਲ ਗਈ ਕਰੋ ਗੱਡੀ ਦਾ
10 ਸਰਪਸਾਰ ਓਵਰਟੇਕ ਆਸੀ।